सज्जनों ते मित्रों अस्सलाम वालेकुम दोस्तों, साड़ी आज दी वीडियो दी मेहमान शख्सियत जा साड़ी आज दी वीडियो दी मेहमान बुजुर्ग गुल मोहम्मद साहब ने जिन्हों का सबका पिंड रियासत जम्मू च रैपर सी जिला सांबे दे नज़दीक सी। ये बजुर्गों का मौजूदा पिंड भगौर कलां है। आओ फिर ये बजुर्गों नूं मिलिए ते इन्हां नाल पुरानियां यादां शेयर करिए ते इन्हां दी जिंदगी दे पुराने बरके फोलिए। आओ फिर मिलिए गुल मोहम्मद साहब नूं, बाबा गुल मोहम्मद साहब। अस्सलाम वालेकुम बजुर्गो, चंगा ठीक है। और सुनाओ जी, बिल्कुल सेहत जी, सुनाओ ठीक ठाक? सेहत ठीक है, शुक्र है। अपना की नाम है? गुल मोहम्मद। गुल मोहम्मद वाला साहब का नाम? माई। दादा जी का नाम कोई याद? लाता। ठीक है ठीक। अपना यो मुकामी पिंड है जहाँ रियासती है? रियासती। रियासती के पिंड? रैपर। रैपर जी। वो कितने जी करके? वो रैपर सांबे 3 मील हुए। 3 मील हुए जी। ठीक। तो अपने जो रैपर कि वा पिंड? चंगा बड़ा लम्मा पिंड सी। मतलब कि आबादी होगी तुम्हारी अंदाज? घट से घट उस वेले सारे घर हिंदुआ के मुसलमाना के घट सट कोई 70 सी घर। 70 सी घर जी। तो मुसलमान हिंदू दोनों बसते हैं? हाँ दोनों बसते हैं। दोनों बसते हैं बिल्कुल। तो मुसलमान हिंदुओं का बर्तावा ऐसा आपस किस तरह का? आपस में बर्तावा मुसलमान उन्होंने घर की रोटी खा लेनी कई नहीं खाते। ठीक ठीक। तो हिंदू नहीं सा घर की रोटी। ठीक ठीक। तो खुशी गमी च एक दूसरे ना शरीक होना दोनों तेने? हाँ खुशी गमी हो ना तो कई गल दे देने सलाम दुआ दे सारे। ठीक ठीक। उन्होंने गल कच्ची चावल दे देने। ठीक ठीक। हाँ आप पकाने। तो जो थोड़े मुंडे को होनी? हाँ जी। जो थोड़े को खुशी होनी वो भी उन्होंने ये बुलाना ना? ठीक। ये खा लेंगे रोटी। ठीक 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 ठीक। तो अपना जो पिंड ही उठे कोई खूह वगैरह भी है? खूह है खा। कि 2 खूह 3 खूह है? 3 खूह हैं जी। हाँ एक शताला खूह। अच्छा। एक रैपर आला खूह। अच्छा। जिन्हें ये उन्होंने आदत ही खूह की? आहो खूह पानी पीते। ठीक ठीक। नहीं मैं होंगे ना अल्ला भी होंगे कई खूह फलाने का खूह फलाने का खूह इस तरह? नहीं नहीं। अल भी होंगे कई? अल एक भी एक आखते शताले का खूह। ठीक है ठीक। एक आखते रैपर आला खूह। ठीक है ठीक ठीक। तो उठे कोई मस्जिद वगैरह भी है? मस्जिद है साढ़े कोल सी। थोड़े कोल ही? हाँ पक्की मस्जिद। पक्की मस्जिद जी। साढ़े पिंड लागे उठे कोई पानी का और बाहर खेतों खुतों पानी का की जरिया? कोई जरिया नहीं होता ना बाहर दूसरे खूह जो? ना ना कोई जरिया कोई जरिया कोई कोई खूह नहीं? कोई खूह नहीं। तो कोल कोई नहर जां कोई नदी नाला कोई बगदा? नहर है वो साढ़े को 2-3 मील सी चढ़ती साइड से। वह की नाम है? मवाली नहर आखते। ठीक ठीक। वो इधर कितने जाती है इस पास इधर कि नाला आता? नहीं ये नाला फिर आता जो भेड़ आला नाला आता ना। अच्छा। वो नाला ये जो भेड़ आला नाला वो नाला? जी। ठीक ठीक। तो उधर अपने पिंड का नंबरदार कौन है? उसका नाम से मंगतू। मंगतू? हाँ। मुसलमान हिंदू? नहीं हिंदू सी। हिंदू ही जी। ठीक ठीक। तो मुसलमान की कितनी आबादी हिंदू की कितनी आबादी? इन्होंने जो मुसलमान घर गए ना? हाँ जी। वो भी कोई 50-60 है। ठीक है। तो हिंदुआ के घर भी इन्ने। ठीक है ठीक। जिन अद्धो अद निश्फ निश आबादी? हाँ जी अद्धो अद आबादी। अद्धो अद आबादी। ठीक है ठीक है ठीक। तो उसे मतलब उस पिंड के मुंडे के आले दुआले किहड़े पिंड हैं? हाँ जी तुहाडे पिंड के आले दुआले रैपर दे आले दुआले पिंड किहड़े हैं? एक मनोर। अच्छा। वो किहड़े पासे? पहाड़ आली साइड। ठीक है। एक मंदेरा। वो किहड़े पासे? वो भी पहाड़ी सी। ठीक है। अगे? फिर अगे आ गया बलावरी। अच्छा। वो किधर किधर? वो चढ़ती साइड। ठीक है। अगे आ गया जैठा। अच्छा। वो भी चढ़ती साइड। ठीक है। अगे संघेर आ गया। ठीक है। वो भी चढ़ती साइड। ठीक है। ये पिंड साढ़े लागे। तो कोई दखन पहाड़?
लेंदे पासे टांडा आंदा। फिर दूसरा टांडे तो अगे गल आ गया पूल पर, ठीक है सपोआल आ गया, ठीक है बडेरी आ गई, ठीक है नंदनी आ गई, ठीक है ये पिंड साढ़े, ठीक है। तो उत्थे तुहाडे अपने जिहड़ा सी उह पिंड उहदी तहसील कीड़ी सी? तहसील सांबा। ते जिला? जिला जम्मू। ते थाना भी सांबा ही होना? थाना सांबा ही, ठीक है। ते डाकखाना भी सांबा ही होना? डाकखाना सांबा ही। ते उत्थे तुहानू रहिंदे आ कोई, मतलब जिहड़ा बचपन च कोई पढ़ने दा मौका मिलिया? पढ़ने दा मौका ऐसे स्कूल अपनी जमीन है। जमीन कैसी? अच्छी जमीन। जमीन अच्छी, पदरी साफ। पदरी साफ। केड़ी केड़ी फसल होंदी रही? बाजरा ते कणक ते ज्वार। अच्छा अच्छी होंदी। ते मुंजी वगैरह ते नहीं होंदी? ना ना कोई चीज नहीं। अच्छा ते मुंजी वगैरह जदों चावल चूल खांदे हो कित्थों खांदे? चावल फिर अंदर खांदा है। अच्छा चढ़दी साइड फिर उत्थों चावल लभ जांदे। अच्छा जी। फिर उत्थे आलू भी वाणी, ठीक है बड़ा झोंदा आउंदा है। ठीक है ठीक है अपने जोग रखी दी? जी जी। किस रंग दी जोग? जोग एक काले रंग का टग्गा एक गोरे रंग का टग्गा। ਜਾਣੀ ਕਿ ਬਾਕੀ ਕੋਈ ਹੋਰ ਉੱਥੇ ਜਰਾਇਤ ਜ਼ਰੂਰ ਦਾ ਜਾਣੀ ਕਿ ਪਾਣੀ ਸ਼ਾਣੀ ਦਾ ਕੋਈ ਸਿਲਸਿਲਾ ਨਹੀਂ ਜ਼ਮੀਨ ਨੂੰ ਦੇਣਾ? ਇੱਥੇ ਸਾਡੇ ਕੋਈ ਨਹੀਂ ਸੀ, ਉੱਥੇ ਪਾਣੀ ਦਾ ਸਿਲਸਿਲਾ ਹੈ। ਅੱਛਾ ਉੱਥੇ ਆ ਜਿੱਥੇ ਮੁੰਡਾ ਜਾਂਦੇ ਵਾਸਤੇ ਮੂੰਜੀ ਵਾਸਤੇ ਪਾਣੀ ਲੱਗਦਾ? ਠੀਕ ਹੈ ਠੀਕ ਹੈ। ਅਤੇ ਜਦੋਂ ਤੁਸੀਂ ਮਸਲਾਂ ਉੱਧਰ ਆਪਣੀ ਰਹਿੰਦੇ ਰਹੋ, ਤੇ ਬਚਪਨ 'ਚ ਕਿਹੜੀਆਂ ਖੇਡਾਂ ਕੋਈ ਖੇਡਦੇ ਰਹੇ? ਜਿਸ ਤਰ੍ਹਾਂ ਅੱਜ ਕੱਲ੍ਹ ਕ੍ਰਿਕਟ ਬੜੀ ਖੇਡਾਂ ਹੁੰਦੇ ਉਸ ਵੇਲੇ ਖੇਡਦੇ? ਖਿੱਦੂ ਹੁੰਦਾ ਇੱਕ। ਅੱਛਾ ਉਦੋਂ ਵੀ ਬੰਦੇ ਖੜੋਏ ਨੇ, ਫਿਰ ਬਾਰੋ ਬਾਈ ਤੌਲੇ ਮਾਰਨੇ। ਅੱਛਾ ਜੀ। ਬੈ ਦੋਥਰ ਵੱਜੇ। ਅੱਛਾ ਉਹ ਗੇਮ ਨੂੰ ਕੀ ਕਹਦੇ ਰਹੇ ਹਨ? ਉਸ ਨੂੰ ਆਖਦੇ ਖਿੱਦੂ ਖੇਡਣਾ। ਖਿੱਦੂ ਖੇਡਣ? ਹਾਂ। ਫਿਰ ਬਾਜੀ ਕਹਿੰਦੇ ਵੀ ਇਹਦੇ ਇੰਨੇ ਹੋ ਗਏ ਨੇ, ਇਸਦੇ ਇੰਨੇ ਹੋ ਗਏ। ਅੱਛਾ ਜੀ। ਹਾਂ ਇਹ ਸਾਹਿਬ ਠੀਕ ਹੈ ਠੀਕ। ਉਹ ਖੇਡ ਖੇਡੀ ਦੀ ਆ। ਹੋਰ ਕੋਈ ਗੇਮ? ਹੋਰ ਗੇਮ ਇਹਦੀ ਮਸਲਾ ਕੋਈ ਕਬੱਡੀ ਕੁਸ਼ਤੀ ਵਗੈਰਾ? ਨਹੀਂ ਕਬੱਡੀ ਕੁਸ਼ਤੀ ਖੇਡਦੇ। ਕਬੱਡੀ ਕੁਸ਼ਤੀ ਹੁੰਦੀ ਰਹੀ? ਜੀ। ਅਤੇ ਤੁਹਾਡੇ ਦੌਰ ਦਾ ਕੋਈ ਮਸ਼ਹੂਰ ਖਿਲਾੜੀ ਕਿਹੜਾ ਰਿਹਾ? ਸਾਡੇ ਦੌਰ ਉੱਧਰ ਰਿਆਸਤ 'ਚ? ਰਿਆਸਤ 'ਚ ਇਹ ਭਲਵਾਨ ਹੋਏ ਕੌਡੀਆਂ ਦੇ ਘਾਟੀ। ਚਲੋ ਭਲਵਾਨ ਹੀ ਕਿਹੜੇ? ਭਲਵਾਨ ਇੱਕ ਮਿੱਠੂ। ਅੱਛਾ ਉਹ ਕਿੱਥੋਂ ਦਾ ਸੀ? ਉਹ ਤੇਲਵਾਲੀ ਦਾ। ਤੇਲਵਾਲੀ ਉਹ ਕਿੱਥੇ ਜੀ ਕਰਕੇ? ਇਹ ਵੀ ਕੰਢੀ ਵੇਚੀ। ਠੀਕ ਹੈ ਠੀਕ। ਇੱਕ ਸਰਾਜ। ਅੱਛਾ ਉਹ ਕਿੱਥੋਂ ਦਾ ਸੀ? ਉਹ ਵੀ ਉੱਥੇ ਤੇਲਵਾਲੀ ਦਾ। ਠੀਕ ਹੈ ਠੀਕ। ਇੱਕ ਰਮਜਾਨ ਪਹਿਲਵਾਨ। ਅੱਛਾ ਜੀ ਉਹ ਕਿੱਥੋਂ ਦਾ ਸੀ? ਉਹ ਸਰਾੜਕੇ ਦਾ ਸੀ। ਠੀਕ ਹੈ ਠੀਕ। ਇਹ ਚਲਾ ਭਲਵਾਨ ਜਾਣੀ ਕਿ ਉਸ ਵਕਤ ਮਸ਼ਹੂਰ ਭਲਵਾਨ ਮਸ਼ਹੂਰ ਜਾਣੀ ਕਿ ਮੇਲਿਆਂ ਮੁੰਡਿਆਂ 'ਚ? ਬਿਲਕੁਲ। ਉਸ ਵੇਲੇ ਛਿੰਝਾਂ ਛਿੰਝਾਂ ਵੀ ਹੁੰਦੇ ਸੀ ਮੇਲੇ? ਬੜੀ ਛਿੰਝ ਬੜੀਆਂ ਹੁੰਦੀਆਂ। ਅੱਛਾ ਜੀ। ਹਾਂ ਤੁਹਾਡੇ ਲਾਗੇ ਕਿਹੜੀ ਕੋਈ ਛਿੰਝ ਹੁੰਦੀ ਰਹੀ? ਬੇਭਾਵ ਹੁੰਦੀ ਰਹੀ। ਅੱਛਾ ਤੁਹਾਡੇ ਪਿੰਡ ਵੀ ਹੁੰਦੀ ਰਹੀ? ਸਾਡੇ ਪਿੰਡ ਵੀ ਹੁੰਦੀ ਰਹੀ, ਮੰਝੇਰੀ ਹੁੰਦੀ ਰਹੀ। ਅੱਛਾ ਮਨੋਰ ਵੀ? ਅੱਛਾ ਜੀ। ਫਿਰ ਟਾਂਡੇ ਵੀ? ਅੱਛਾ ਜੀ। ਬੜੀਆਂ ਚੀਜ਼ਾਂ ਹੁੰਦੀਆਂ। ਠੀਕ ਹੈ ਠੀਕ। ਇੱਕ ਤਾਂ ਟਾਂਡਾ ਹੈ? ਨਹੀਂ ਇਹ ਟਾਂਡਾ ਰਿਆਸਤ ਟਾਂਡਾ। ਉਹ ਰਿਆਸਤ ਹੈ ਟਾਂਡਾ। ਠੀਕ। ਉਹ ਫੂਲ ਪੱਜੇ ਲੱਗ ਗਏ ਸੀ। ਠੀਕ। ਨਾਲ ਪਿੰਡ ਇੱਕ ਸੋਜਵਾਂ ਸੀ। ਠੀਕ ਹੈ ਠੀਕ। ਹੋਰ ਕੋਈ ਆਪਣੀ ਜ਼ਿੰਦਗੀ ਦਾ ਕੋਈ ਯਾਦਗਾਰ ਵਾਕਿਆ ਕੋਈ ਦੱਸੋ, ਕੋਈ ਪੁਰਾਣਾ ਕੋਈ? ਅੱਛਾ ਜਿਸ ਟਾਈਮ ਪਾਕਿਸਤਾਨ ਅਤੇ ਹਿੰਦੁਸਤਾਨ ਬਣਿਆ, ਅਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ ਵੀ ਦੋ ਮੁਲਕ ਅਲੱਗ ਅਲੱਗ ਹੋ ਗਏ ਨੇ ਅਤੇ ਅਸੀਂ ਇੱਥੋਂ ਚਲੇ ਜਾਣਾ, ਜਾਂ ਕਿਸ ਤਰ੍ਹਾਂ ਪਤਾ ਚੱਲਿਆ? ਉਸ ਵੇਲੇ ਪਤਾ ਇਸ ਤਰ੍ਹਾਂ ਚੱਲਿਆ, ਅੱਛਾ ਕੁਦਰਤੀ ਗੱਲ ਬਣੀ, ਗੱਲ ਇਹ ਆ ਵੀ ਉਹ ਜਿਹੜੇ ਲਾਗੇ ਲੋਕ ਨੇ ਹਿੰਦੂ, ਠੀਕ ਹੈ ਠੀਕ ਹੈ, ਉਹ ਗੱਲ ਇਹ ਵੀ ਉਹਨਾਂ ਲੁੱਟਣਾ ਲਾ ਪਏ, ਦੱਸੋ ਵੀ ਫਲਾਣਾ ਬੰਦਾ ਕਿੱਥੇ, ਫਲਾਣਾ ਤੁਹਾਡਾ ਉੱਠ ਕਿੱਥੇ ਹੈ? ਅੱਛਾ ਜੀ। ਲੋਕ ਸਹੀ ਕਰ ਗਏ? ਅੱਛਾ ਜਿਹਨੀ ਕਿ ਮਸ਼ਹੂਰ ਹੋਣ ਲੱਗ ਪਿਆ ਵੀ ਹਾਂ ਇਹ, ਹਾਂ ਫਿਰ ਉਹਨੇ ਨਾਲ ਸੱਚ ਝੂਠੇ ਮਾਰਨੇ, ਫਲਾਣੇ ਸਾਡੇ ਸਾਡੇ ਉੱਠੇ ਫਲਾਣਾ ਕੰਮ, ਫਿਰ ਸਾਡਾ ਇਕੱਠਾ ਰੰਜੀ ਹੋ ਗਿਆ। ਅੱਛਾ ਜੀ। 10,000 ਗਾਫ ਦਾ ਇਕੱਠਾ ਹੋਇਆ। ਅੱਛਾ ਜੀ। ਇੱਥੋਂ ਬਾਰੋ ਕੋ 3 ਮੀਲ ਸੀ। ਅੱਛਾ ਜੀ। ਫਿਰ ਦੂਜੇ ਦਿਨ ਫਿਰ ਅਸੀਂ ਤੁਰ ਪਏ ਇੱਧਰ। ਅੱਛਾ ਜੀ। ਫਿਰ ਅਸੀਂ ਢੰਡ ਲਾਉਣ ਗਿਆ ਸਾਂ ਤੱਪੇ ਬਾਡਰ। ਠੀਕ ਠੀਕ। ਅਤੇ ਕੋਈ ਆਉਂਦਿਆਂ ਨੁਕਸਾਨ ਨੁਕਸੂਨ ਤਾਂ ਨਹੀਂ ਹੋਇਆ? ਉਸ ਵੇਲੇ ਅੱਲਾਹ ਦਾ ਰਹਿਮਤ ਸੀ, ਨੁਕਸਾਨ ਕੋਈ ਨਹੀਂ ਸੀ ਹੋਇਆ। ਮੈਂ ਵੀ ਆਉਂਦਾ ਵਿਆ ਅਤੇ ਇੱਕ ਬੰਦਾ ਉਸ ਬੜੀ ਦੁਨੀਆ ਹੀ ਆਉਂਦੀ ਸੀ, ਇੱਕ ਬੰਦਾ ਸੀ ਉਸ ਨਾਲ ਗੱਲ ਬਹਿੰਗੀ ਚੁੱਕੀ ਸੀ। ਬਹਿੰਗੀ ਚੁੱਕੀ ਤਾਂ ਉਹਨੇ ਥੱਲੇ ਟੂਮਾਂ ਰੱਖੀ ਦੀਆਂ, ਉੱਪਰ ਆਟਾ, ਕਿਤੇ ਸੀਵੀਆਂ, ਕਿਤੇ ਰਜਾਈ ਰੱਖੀ ਸੀ। ਅਤੇ ਉਹ 4 ਬੰਦੇ ਆ ਗਏ। ਠੀਕ। ਉਹ ਆਣ ਗਏ, ਉਹਨੂੰ ਲੱਗੇ ਫਸਲ ਕਿਤੇ ਸੀਵੀਆਂ ਲੱਭਣ, ਕਿਤੇ ਆਟਾ ਲੱਭਣ, ਛੱਡ ਗਏ। ਠੀਕ। ਮੈਂ ਵੀ ਨਾਲ ਉਸਦੇ। ਠੀਕ ਹੈ।
ਹੁਣ ਕੀ ਕੀਤਾ ਉਹ ਦੂਜੇ ਚਲੇ ਗਏ ਤੇ ਇੱਕ ਮਗਰੋਂ ਲਾ ਗਿਆ ਫੁੱਲ ਉਸੇ ਮਗਰੋਂ ਉਸਨੇ ਡਾਂਗ ਮਾਰੀ ਜਿਸਨੇ ਡਾਂਗ ਮਾਰੀ ਤੇ ਉਹ ਮਾਂ ਨੇ ਲੜਾਇਆ ਇੰਨੇ ਚਿਰ ਉੱਤੇ ਰਹੇ ਵਾਪਸ ਆ ਗਏ ਹੁਣ ਆਉਂਦਿਆਂ ਉਸਦੇ ਬਲ ਮਾਰੀ ਇੱਥੇ ਵੱਜੀ ਆ ਸੀ ਮੈਂ ਉਸਦੇ ਬਣੇ ਵਿੱਚ ਵੜ ਗਈ ਅਤੇ ਉਹ ਫਿਰ ਵਿਚਾਰਾ ਉੱਥੇ ਚੁੱਕ ਕੇ ਲੈਂਦਾ ਮੈਂ ਉਸ ਵੇਲੇ ਨਾਲ ਸੀ ਮੌਕੇ ਪਰ ਹੋਰ ਕੋਈ ਆਪਣੀ ਜ਼ਿੰਦਗੀ ਦਾ ਕੋਈ ਯਾਦਗਾਰ ਵਾਕਿਆ ਕੋਈ ਬਚਪਨ 'ਚ ਕੋਈ ਅੱਗੇ ਅੱਛਾ ਕੋਈ ਯਾਦਗਾਰ ਹੁੰਦਾ ਨਾ ਬੰਦਾ ਕਿਹਾ ਬੜਾ ਦਿਲਚਸਪ ਵਾਕਿਆ ਮੇਰੇ ਮਤਲਬ ਯਾਦਗਿਰੀ ਕਿਉਂਕਿ ਯਾਦਗਿਰੀਆਂ ਰਹਿੰਦੀਆਂ ਗੱਲਾਂ ਹਾਂ ਬਿਲਕੁਲ ਅਤੇ ਤੁਸੀਂ ਦੱਸੋ ਉਹ ਵਕਤ ਉਹਨੂੰ ਚੰਗਾ ਲੱਗਦਾ ਸੀ ਇਹ ਵਕਤ ਚੰਗਾ ਲੱਗਦਾ ਦੇਖੋ ਟਾਈਮ ਪੁਰਾਣਾ ਵਕਤ ਚੰਗਾ ਸੀ ਜਾਂ ਇਹ ਵਕਤ ਚੰਗਾ ਨਹੀਂ ਉਹ ਜਿਹੜਾ ਪੁਰਾਣਾ ਵਕਤ ਸੀ ਉਹ ਜਿਹੜੇ ਤੰਗੀ ਦਾ ਵਕਤ ਸੀ ਉਹ ਹੁਣ ਇਸ ਵੇਲੇ ਜਿਹੜੇ ਵਕਤ ਹੈ ਨਾ ਦੁਨੀਆਂ ਨੂੰ ਠੀਕ ਹੈ ਹਰ ਇੱਕ ਚੀਜ਼ ਦਿੱਤੀ ਠੀਕ ਹੈ ਠੀਕ ਉਸ ਵੇਲੇ ਪੈਸਾ ਲੱਭਦਾ ਨਹੀਂ ਠੀਕ ਹੈ ਠੀਕ ਅਤੇ ਵਿਸਾਖੀ ਨੂੰ ਮੰਦਰ ਹੋਣੀ ਸਾਲ ਵਿੱਚ ਅੱਛਾ ਜਾਂਦੇ ਰਹੋ ਕਦੇ ਜਿੱਥੇ ਵੀ ਬੈਠੋ ਕਿੰਨੀ ਕੁ ਦੂਰੀ ਮੰਦਰ ਕੋਈ ਮੀਲ ਦੋ ਪੈਂਦਾ ਇਹ ਪਸੈਂਤੀ ਕੱਪੜਾ ਪੈਂਦਾ ਅੱਛਾ ਅੱਛਾ ਉਸ ਵੇਲੇ ਪੂਰੀ ਰਿਆਸਤ ਦੇ ਭਾਂਗੜੇ ਉੱਥੇ ਆਉਂਦੇ ਬੜੀ ਸਵਾਲ ਦੇ ਭਾਂਗੜੇ ਉੱਥੇ ਜਾਂਦੇ ਇੱਧਰੋਂ ਵੀ ਜਾਂਦੇ ਬੜੇ ਬੜੀ ਸਵਾਲ ਦੇ ਜਾਂਦੇ ਉੱਧਰ ਰਹਿੰਦੇ ਆ ਜਦੋਂ ਤੁਸੀਂ ਇੱਧਰ ਕਿਤੇ ਆਇਓ ਪਹਿਲੇ ਇੱਧਰ ਆਉਂਦੇ ਰਹੇ ਭੈਰੋਨਾਥ ਆਇਆ ਮੇਲੇ ਭੈਰੋਨਾਥ ਮੇਲੇ ਆਉਂਦੇ ਰਹੇ ਅਰੂ ਮੇਲਾ ਇਸ ਤਰ੍ਹਾਂ ਹੁੰਦਾ ਵਾਹ ਊਂ ਜਾਂ ਘੱਟ ਹੁੰਦਾ ਜਦੋਂ ਬੜਾ ਮੇਲਾ ਹੁੰਦਾ ਅੱਛਾ ਜੀ ਇੱਥੇ ਫਿਰ ਖੂਹ 'ਚ ਬੋਰੀਆਂ ਭਰਦੇ ਅੱਛਾ ਇੱਕ ਚਾਂਬਲਿਆਲ ਵੀ ਬੜਾ ਮੇਲਾ ਹੁੰਦਾ ਅਤੇ ਪਹਿਲੇ ਪੈਰਾ ਪੁਰਾਣਾ ਮੇਲਾ ਹੁੰਦਾ ਕਦੇ ਉੱਧਰ ਵੀ ਚਾਂਬਲਿਆਲ ਵੀ ਜਾਣਾ ਫਾਗ ਹੋਇਆ ਮੈਂ ਉਹ ਚਾਂਬਲਿਆਲ ਬਾਬਾ ਲੱਭੇ ਘੁਮਾਇਆ ਉੱਥੇ ਹੈ ਗਿਆ ਇਸ ਵੇਲੇ ਆਇਆ ਇਸ ਵੇਲੇ ਭੈਰੋਨਾਥ ਭੈਰੋ ਦਾਸ ਆਇਆ ਫਿਰ ਬੰਦੇ ਨੂੰ ਬੰਦਾ ਦੇਖਿਆ ਲੱਭ ਸਕਦਾ ਅਤੇ ਪਹਿਲੇ ਮੇਲੇ 'ਚ ਸ਼ਰਬ 'ਤੇ ਬੁਲਾਉਣਾ ਖੂਹ 'ਚ ਬੋਰੀਆਂ ਪਾ ਦੇਣੀਆਂ ਜਿਹੜਾ ਖੂਹ ਹੈ ਬੋਰੀਆਂ ਪਾਈ ਉਹ ਥੱਲੋਂ ਅੰਮ੍ਰਿਤਸਰ ਆਉਂਦੇ ਉਹ ਹਿੰਦੂ ਲੋਕ ਫਿਰ ਪਾਣੀ ਪਿਲਾਉਣਾ ਦੁਨੀਆਂ ਨੂੰ ਫਿਰ ਖੂਹ ਮਿੱਠਾ ਸਭ ਪਾਣੀ ਮਿੱਠਾ ਹੋ ਜਾਂਦਾ ਕਰਦੇ ਰਹੇ ਸਰਾਏ ਵਗੈਰਾ ਜੀ ਉਸ ਵੇਲੇ ਦੇਖਣ ਸੁਣਨ ਵਾਲੀ ਜਗ੍ਹਾ ਜੀ ਭੈਰੋਨਾਥ ਬੜੀ ਸਾਰੀ ਮਗਰ ਉਸ ਵੇਲੇ ਫਿਰ ਸਾਨੂੰ ਬੜੀ ਗੱਲ ਯਾਦ ਹੈ ਇਹ ਵੱਢਦਾ ਲਿਆ ਕੇ ਨੇ ਇੱਧਰ ਅਤੇ ਉਹ ਆਇਆ ਤੇ ਉਹ ਕੋਈ ਭਾਬੀ ਆ ਉਸ ਨਾਲ ਜਿਹੜੀ ਜਗ੍ਹਾ ਭੱਜ ਤੋੜ ਛੱਡੀ ਜਾਂਦੇ ਤੇ ਗੋਲੀ ਵੱਜੀ ਇੱਥੇ ਸਾਡੀ ਉੱਥੇ ਦਾ ਪਤਾ ਲੱਗ ਗਿਆ ਜਗ੍ਹਾ ਬਾਬਾ ਭੈਣਾ ਭਾਵੇਂ ਆਇਆ ਅਤੇ ਹਿੰਦੂਆ ਪਾ ਕੇ ਗੋਲੀ ਮਾਰੀ ਅਤੇ ਬੰਦਾ ਮਰ ਗਿਆ ਬੰਦਾ ਉਹ ਭਾਬੀ ਗਏ ਨਾ ਅਤੇ ਆਪਣੀ ਜਿਸ ਉਧਰੋਂ ਆਏ ਤਾਂ ਕਿੰਨੀ ਕੁ ਉਮਰ ਸੀ ਤੁਹਾਡੀ ਮੇਰੀ ਉਸ ਵੇਲੇ ਉਮਰ 18-19 ਸਾਲ 18-19 ਸਾਲ ਜੀ ਅਤੇ ਹੁਣ ਤਕਰੀਬਨ ਕਿੰਨੀ ਕੁ ਉਮਰ ਹੋਏਗੀ ਕੋਈ 92 ਸਾਲ 92 ਸਾਲ ਹੋ ਗਿਆ ਠੀਕ ਹੈ ਠੀਕ ਹੈ 92 ਸਾਲ ਅਤੇ ਜੇ ਉਹ ਤੁਹਾਡੀ ਸ਼ਾਦੀ ਇੱਧਰ ਆਣ ਕੇ ਹੋਈ ਹੈ ਜੋ ਨਹੀਂ ਮੇਰੀ ਸ਼ਾਦੀ ਇੱਥੇ ਆਣ ਇੱਥੇ ਆਣ ਕੇ ਹੋਈ ਹੈ ਜੀ ਹਾਂ ਜੀ ਅਤੇ ਕਿੱਥੇ ਹੋਈ ਸ਼ਾਦੀ ਸ਼ਾਦੀ ਬੈਰੇ ਜੀ ਅਤੇ ਜਿਸਲੇ ਸ਼ਾਦੀ ਦੇ ਅੱਗੇ ਕਿੰਨੀ ਕੁ ਬਰਾਤ ਗਈ ਬਰਾਤ ਉਸ ਵੇਲੇ ਮੇਰੀ ਗਈ ਕੋਈ 80-90 ਬੰਦੇ 80-90 ਬੰਦੇ ਅਤੇ ਉਸ ਵੇਲੇ ਕੀ ਖਵਾਉਂਦੇ ਰਹੇ ਬਰਾਤ ਉਸ ਵੇਲੇ ਖਿਲਾਉਣਾ ਦਹੀਂ ਅੱਛਾ ਅਤੇ ਸ਼ੱਕਰ ਅੱਛਾ ਦਹੀਂ ਅਤੇ ਚਾਹ ਹਾਂ ਇਹ ਚੀਜ਼ ਖਿਲਾਉਣਾ ਇਹ ਚੀਜ਼ਾਂ ਹੁੰਦੇ ਰਹੇ ਜੀ ਹਾਂ ਹੋਰ ਕੀ ਰਸਮ ਰਿਵਾਜ਼ ਹੋਣਾ ਉਸ ਵੇਲੇ ਉਸ ਵੇਲੇ ਦੇਖੋ ਕਿ ਦਹੀਂ ਦੁੱਧੀ ਚੱਲਦਾ ਦਹੀਂ ਦੁੱਧੀ ਅੱਜ ਕੱਲ੍ਹ ਅੱਜ ਕੱਲ੍ਹ ਡਿਸ਼ਾਂ ਡੁਸ਼ਾਂ ਨੂੰ ਮੁੱਤਰ ਕੋਈ ਚੀਜ਼ ਨਹੀਂ ਸੀ ਹੁਣ ਰਿਵਾਜ਼ ਆਉਂਦਾ ਠੀਕ ਹੈ ਅਤੇ ਪਹਿਲਾਂ ਹੁਣ ਅੱਜ ਕੱਲ੍ਹ ਅਸੀਂ ਕਣਕਾਂ ਮਸ਼ੀਨਾਂ ਨਾਲ ਕਤਰਾਉਂਦੇ ਹਾਂ ਅਤੇ ਪਹਿਲੇ ਵਕਤਾਂ 'ਚ ਕੀ ਹੁੰਦਾ ਰਹੇ ਉਸ ਵੇਲੇ ਫਲੇ ਹੁੰਦੇ ਨੇ ਜੋਗਾ ਮਗਰ ਪਾ ਕੇ ਠੀਕ ਹੈ ਠੀਕ ਫਲੇ ਨਾਲ ਗਾਹ ਕਰਦੇ ਠੀਕ ਹੈ ਠੀਕ ਇੱਕ ਯੋਗ ਹੈ ਕਿੰਨੀ ਕੁ ਭਰੀ ਮੁੰਡਾ ਕੇ ਗਾਹ ਹਰਦੀ ਦੇ ਸ਼ਾਮ ਤੱਕ 20 ਭਰੀਆਂ ਗਾਹ 20 ਭਰੀਆਂ ਸ਼ਾਮ ਤੱਕ ਜਿਹਨੇ ਚੰਗਾ ਦਾੜਾ ਲੱਗੇ ਹਾਂ ਧੁੱਪ ਸੁੱਪ ਚੰਗੀ ਲੱਗੇ ਹਾਂ ਧੁੱਪ ਧੁੱਪ ਚੰਗੀ ਲੱਗੇ ਅਤੇ ਉਹਦੇ 20 ਭਰੀਆਂ ਗਾਹ ਜਾਂਦੀਆਂ ਠੀਕ ਹੈ ਅਤੇ ਅੱਜ ਕੱਲ੍ਹ ਮਸਲਾ ਹੀ ਹੈ ਦਾਣੇ ਛਾਣੇ ਮਸ਼ੀਨਾਂ 'ਤੇ ਪਿਆਨੇ ਹੁਣ ਦਾਣੇ ਅਤੇ ਉਸ ਵਕਤ ਕੀ ਤਰੀਕਾ ਕਰ ਉਸ ਵੇਲੇ ਚੱਕੀ ਜੀ ਚੱਕੀਆਂ ਦੇ ਪੀਣੇ ਚੱਕੀਆਂ ਦੇ ਅਤੇ ਉਹਦੇ ਇਲਾਵਾ ਖਰਾਸ ਖਰੂਸ ਕਰਾਸ ਕਿਹਦੀ ਢੰਡ ਹੁੰਦਾ ਜਿਹੜੀ ਘੱਟ ਹੁੰਦੀ ਲੇਕਿਨ ਜ਼ਿਆਦਾਤਰ ਨਹੀਂ ਮੈਨੂੰ ਪਤਾ ਇੱਕ ਕਰਾਸ ਹੈ ਇਹ ਪਰ ਉਹ ਕਰਾਸ ਦੂਜੇ ਪਿੰਡ ਹੋਣਾ ਜਾ ਕੇ ਉੱਥੇ ਜਾ ਪਿਆ ਲੈਣੇ ਨਹੀਂ ਤਾਂ ਬੁੱਢੀ ਜਾਂ ਚੱਕੀ ਪੀਣੇ ਜਿਵੇਂ ਹਰ ਰੋਜ਼ ਚੱਕੀ ਅਰਜਾਨੇ ਅਰਜਾਨਾ ਚੱਕੀ ਪੀਣੇ ਅਰਜਾਨਾ ਸਭ ਕੰਮ ਠੀਕ ਚੱਕੀ ਦਾ ਕੰਮ ਹੋਰ ਕੋਈ ਆਪਣੀ ਜ਼ਿੰਦਗੀ ਦਾ ਕੋਈ ਯਾਦਗਾਰ ਬਾਤ ਹੈ ਕੋਈ ਕੋਈ ਬਚਪਨ 'ਚ ਕੋਈ ਮਤਲਬ ਕੋਈ ਜਿਹੜਾ ਯਾਦ ਯਾਦਗਿਰੀ ਦੇ ਦੱਸੋ ਕੋਈ ਮੁੰਡਾ ਕਿ ਆਪਣੀ ਯਾਦਦਾਸ਼ਤ ਨੂੰ ਜੋੜਾਓ ਕਿਤੇ ਆਪਣੇ ਪੁਰਾਣੇ ਵਰਕੇ ਉਸ ਵੇਲੇ ਵਕਤ ਛਾਲਾਂ ਮਾਰਦੇ ਅਸੀਂ ਅੱਛਾ 10 7 ਵੀ 12 ਸੀ ਛਾਲ ਮਾਰਦੇ ਠੀਕ ਹੈ ਤੁਸੀਂ ਆਪੋ ਵੀ ਮਾਰਦੇ ਮਾਰੀ ਦੀ ਛਾਲ ਅੱਛਾ ਜੀ 13 ਛਾਲ ਹੋਈ ਰਹੀ ਅੱਛਾ 13 ਤੁਸੀਂ ਆਪੋ ਮਾਰੀ ਆਪੇ ਮਾਰੀ ਠੀਕ ਠੀਕ ਹੈ ਮੇਲਿਆਂ ਸੇਲਿਆਂ 'ਚ ਆਉਂਦੀ ਮੇਲਿਆਂ ਵਿੱਚ ਵੀ ਮੇਲਿਆਂ 'ਚ ਹਾਂ ਅਤੇ 9ਵੇਂ ਮੁੰਡੇ ਇਕੱਠੇ ਹੋਏ ਫਿਰ ਵੀ ਛਾਲ ਮਾਰਦੇ ਠੀਕ ਹੈ ਠੀਕ
ਹੋਰ ਕੋਈ ਆਲੇ ਦੁਆਲੇ ਕੋਈ ਸ਼ੁਗਲ ਮੇਲਾ ਕੋਈ ਜ਼ਿੰਦਗੀ ਦਾ ਕੁਛ ਉਸ ਵੇਲੇ ਤਾਂ ਇੱਕ ਰਾਸ ਪੈਂਦੀ ਸੀ ਰਾਸਾ ਜਿਹਾ ਉਹ ਰਾਸ ਕੀ ਕਹਿੰਦੇ ਉਹਨੂੰ ਕਿਹੜੀ ਚੀਜ਼ ਦੇਖੋ ਜਿਹੜੇ ਅੱਜ ਕੱਲ੍ਹ ਡਰਾਮੇ ਜਿਹਨੂੰ ਡਰਾਮਾ ਕਹਿੰਦੇ ਉਹਨੂੰ ਰਾਸ ਕਹਿੰਦੇ ਉਹਨੂੰ ਰਾਸ ਆ ਠੀਕ ਹੈ ਰਾਸ ਦੇਖ ਲਿਆ ਠੀਕ ਹੈ ਠੀਕ ਰਾਸਾ ਮੰਦਰ ਕੇ ਪਾਣੀ ਕਹਿੰਦੇ ਸਾਰੇ ਉੱਥੇ ਹੁੰਦੇ ਸਾਰੇ ਬੜੀ ਦੁਨੀਆ ਜਿਹੜੀ ਮੈਂ ਰਾਸ ਮੇਲਾ ਮਸ਼ਹੂਰ ਸੀ ਹਾਂਜੀ ਜਿਹਦੀ ਰਾਸ ਮਸ਼ਹੂਰ ਹੋਈ ਤੁਹਾਡੇ ਵਕਤਾਂ 'ਚ ਮੈਨੂੰ ਨਾ ਯਾਦ ਨਹੀਂ ਹੁੰਦਾ ਨਾ ਭਾਈ ਫਲਾਣਾ ਜਿਸ ਤਰ੍ਹਾਂ ਸਾਡੇ ਦੌਰ 'ਚ ਨਾ ਉਹ ਕਹਿੰਦੇ ਰਹੇ ਕਿ ਗਫੂਰਾ ਕਲੰਦਰ ਸਾਡੇ ਦੌਰ ਗਫੂਰਾ ਜਾਂ ਮਸਕੀਨਾ ਰਿਹਾ ਇੱਥੇ ਸਾਡੇ ਦੌਰ 'ਚ ਆਏ ਤਾਂ ਸਾਨੂੰ ਹੋਸ਼ ਗਫੂਰਾ ਅਤੇ ਮਸਕੀਨ ਮੰਦਰ ਕਿਤੋਂ ਉਹ ਹਲੇ ਤੁਹਾਡੇ ਦੌਰ 'ਚ ਪਹਿਲੇ ਕਿਹੜੀ ਹੁੰਦੀ ਸਾਡੇ ਨਹੀਂ ਯਾਦ ਹੋਰ ਕੋਈ ਵਾਕਿਆ ਹੁੰਦਾ ਕਿ ਅੱਛਾ ਜਿਸ ਟਾਈਮ ਤੁਸੀਂ ਉਧਰੋਂ ਆਇਓ ਅਤੇ ਅਸੀਂ ਪਹਿਲੇ ਆਉਂਦੇ ਹੀ ਇੱਥੇ ਆ ਗਏ ਪਹਿਲੇ ਗਾਂਹ ਛਾਂਗੇ ਨਹੀਂ ਬੜੇ ਸਾਰੇ ਗਏ ਫਿਰ ਅੱਛਾ ਕਿੱਥੇ ਕਿੱਥੇ ਗਏ ਪਹਿਲਾਂ ਢੰਡਰ ਆ ਗਏ ਅੱਛਾ ਢੰਡਰੋਂ ਫਿਰ ਨਗਵਾਲ ਆ ਗਏ ਅੱਛਾ ਜੀ ਨਗਵਾਲ ਫਿਰ ਦਰਮਾਨ ਚਲੇ ਗਏ ਠੀਕ ਹੈ ਜੀ ਦਰਮਾਨੋਂ ਫਿਰ ਵਾਪਸ ਆ ਗਏ ਅੱਛਾ ਫਿਰ ਨਗਵਾਲ ਆ ਗਏ ਅੱਛਾ ਜੀ ਫਿਰ ਉੱਥੇ ਚਲੇ ਗਏ ਜਤਵਾਲੇ ਚਲੇ ਗਏ ਅੱਛਾ ਜੀ ਜਤਵਾਲਾ ਦਾ ਫਿਰ ਫਗੋਰ ਆ ਜਤਵਾਲ ਕਿੰਨੀ ਦੇਰ ਰਹੇ ਕਿੰਨੀ ਕਿੰਨੀ ਦੇਰ ਰਹਿੰਦੇ ਰਹੇ ਨਹੀਂ ਇਹ ਥੋੜ੍ਹਾ ਥੋੜ੍ਹਾ ਚਾਹੀਦਾ ਥੋੜ੍ਹਾ ਥੋੜ੍ਹਾ ਠੀਕ ਹੈ ਜੀ ਇੱਥੇ ਕਿੰਨੇ ਸਾਲਾਂ ਬਾਅਦ ਆ ਗਏ ਨਹੀਂ ਨਹੀਂ ਦੋ ਚੌ ਮਹੀਨਿਆਂ ਦੇ ਬਾਅਦ ਆਇਆ ਦੋ ਤਿੰਨ ਮਹੀਨੇ ਬਾਅਦ ਇੱਥੇ ਆ ਗਏ ਫਿਰ ਇੱਥੇ ਮੁਸ਼ਕਿਲ ਮੰਦਰ ਮੁਸ਼ਕਿਲ ਹੋ ਗਈ ਠੀਕ ਹੈ ਠੀਕ ਅੱਛਾ ਜੀ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਜੀ ਚਲੋ ਚਲੋ